ਇਹ ਬਾਈ ਜੀ ਜਿਹੜਾ ਸਿੱਧੂ ਮੂਸੇਵਾਲੇ ਦੀ ਕੋਠੀ ਦੇ ਉੱਪਰ ਪ੍ਰਚਲਿਤ ਹੋਇਆ ਸੀ ਇਹ ਓਲਡ ਜਾਇ ਆਪਾਂ 20 ਸਾਲ ਦੀ ਲਿਖਤੀ ਰੂਪ ਦੇ ਵਿੱਚ ਜਾਲੀ ਦੀ ਗਾਰੰਟੀ ਦੇ ਸਕਦੇ ਇੱਥੇ ਇਹਦੀ ਖਾਸੀਅਤ ਇਹ ਹੈ ਇਹਨੂੰ ਜਿੱਥੇ ਮਰਜ਼ੀ ਪੱਟ ਕੇ ਆਪਾਂ 4 ਦਿਨਾਂ ਨੂੰ ਆਪਾਂ ਨਹੀਂ ਜ਼ਰੂਰ ਵੀਡੀਓ ਸ਼ੇਅਰ ਕਰੂਗਾ ਉਹਨੂੰ 2 ਗਮਲੇ ਆਪਾਂ ਫਰੀ ਦੇਵਾਂਗੇ ਹਾਂਜੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਘਰਾਂ ਦੇ ਵਿੱਚ ਇੰਟਰਲੋਕਾਂ ਤੇ ਹੋਰ ਬਹੁਤ ਸਾਰਾ ਸਮਾਨ ਜਿਵੇਂ ਅੱਜ ਕੱਲ ਪੁਰਾਤਨ ਲੁੱਕ ਦੇਣ ਲਈ ਤੁਸੀਂ ਮੇਰੇ ਪਿੱਛੇ ਕਾਫੀ ਸਾਰੀਆਂ ਆਈਟਮਾਂ ਦੇਖ ਹੀ ਰਹੇ ਹੋ ਤੇ ਆਪਾਂ ਇਹਨਾਂ ਬਾਰੇ ਅੱਜ ਜਾਣਕਾਰੀ ਲੈਣੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਸਭ ਤੋਂ ਪਹਿਲਾਂ ਆਪਣੀ ਛੋਟੀ ਜਿਹੀ ਇੰਟਰੋ ਦੇ ਦਿਓ ਜੀ ਬਾਈ ਜੀ ਮੇਰਾ ਨਾਮ ਸੁਖਜਿੰਦਰ ਸਿੰਘ ਘੁੰਮਣ ਟਾਇਲ ਇੰਡਸਟਰੀ ਪਿੰਡ ਮੈਸਰਖਾਨਾ ਵਿਖੇ ਆਪਣਾ ਇਹ ਪਲਾਟ ਖੁਦ ਆਪਣਾ ਆਪ ਦਾ ਲੱਗਿਆ ਹੋਇਆ ਜੀ ਹਾਂਜੀ ਸਾਰੀ ਮੈਨੂਫੈਕਚਰਿੰਗ ਆਪਣੀ ਆ ਮੈਨੂਫੈਕਚਰ ਸਾਰੀ ਜਿੰਨੇ ਵੀ ਪ੍ਰੋਡਕਟ ਆਪਣੇ ਕੋਲ ਹੈਗੇ ਸਾਰੇ ਆਪਣੇ ਨੇ ਜੀ ਆਪਾਂ ਜਿਹੜੀਆਂ ਵੀ ਕੋਠੀਆਂ ਦੇ ਵਿੱਚ ਅੱਜ ਕੱਲ ਕਲਾਸਿਕ ਲੁੱਕ ਪ੍ਰਾਤਨ ਰਵਾਤਨ ਦਾ ਹਾਂਜੀ ਕਲਾਸਿਕ ਸਾਰੀ ਹੀ ਵੈਰਾਈਟੀ ਬਹੁਤ ਵਧੀਆ ਮਟੀਰੀਅਲ ਦੇ ਵਿੱਚ ਬਣੀ ਹੋਈ ਹੈ ਜੀ ਹਾਂਜੀ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ ਇਹ ਜਾਲੀ ਹੈ ਜਿਹੜੀ ਕਲਾਸਿਕ ਲੁੱਕ ਅੱਜ ਕੱਲ ਟ੍ਰੈਂਡ ਚੱਲ ਰਿਹਾ ਹਾਂਜੀ ਇਹਦੀ ਮਟਾਈ ਅੱਜ ਕੱਲ ਕਿਸੇ ਵੀ ਪੰਜਾਬ ਦੇ ਵਿੱਚ ਕਿਸੇ ਫੈਕਟਰੀ ਕੋਲੇ ਨਹੀਂ ਆਪਣੀ 2 ਇੰਚ ਪੂਰੀ ਮਟਾਈ ਤਿਆਰ ਹੈ ਪੂਰੀ 2 ਇੰਚ ਤੁਸੀਂ ਹਾਂਜੀ ਜਿਹੜਾ ਇਹਦਾ ਮਟੀਰੀਅਲ ਹੈਗਾ ਜੀ ਹਾਂਜੀ ਉਹ ਟਾਟਾ ਦਾ ਤਾਰ ਪਾਈ ਹੋਈ ਹੈ ਤੇ ਜਿਹੜਾ ਇਹਦੇ ਪਾਣੀ ਲੱਗਦਾਗਾ ਮੇਨ ਦਿੱਕਤ ਅੱਜ ਕੱਲ ਆਪਣੇ ਇੱਥੇ ਕੀ ਆਉਂਦੀ ਹੈਗੀ ਪਾਣੀ ਲੱਗ ਕੇ ਪਾਣੀ ਦੇ ਨਾਲ ਧਰਤੀ ਦਾ ਹੇਠੇ ਜਿਹੜਾ ਛੋਰ ਹੈਗਾ ਹਾਂਜੀ ਹਾਂਜੀ ਆਪਣੇ ਕੋਲੇ ਉਹ ਡੱਗੀ ਬਣੀ ਹੋਈ ਹੈ ਪਰਮਾਤਮਾ ਦੀ ਮਿਹਰ ਨਾਲ ਜੀ ਨਹਿਰੀ ਪਾਣੀ ਚ ਜਿੰਨਾ ਮਟੀਰੀਅਲ ਹੈ ਸਾਡਾ ਸਾਰਾ ਨਹਿਰੀ ਪਾਣੀ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਜੀ ਆਪਣੀ ਕਿਸੇ ਵੀ ਆਈਟਮ ਦੇ ਵਿੱਚ ਕੋਈ ਟਾਇਲ ਦੇ ਵਿੱਚ ਜਾਲੀ ਦੇ ਵਿੱਚ ਪਾਵਿਆਂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਸ਼ੋਰ ਹੈ ਤੋਂ ਰਹਿਤ ਇਹ ਪਾਵੇ ਵੀ ਰੈਡੀਮੇਡ ਤਿਆਰ ਹੁੰਦੇ ਨੇ ਤੁਹਾਡੇ ਕੋਲ ਨਹੀਂ ਨਹੀਂ ਆਪਾਂ ਆਪ ਖੁਦ ਤਿਆਰ ਕਰਦੇ ਹਾਂ ਜਿੰਨਾ ਵੀ ਆਪਣੀ ਮਤਲਬ ਕਸਟਮਰ ਨੂੰ ਰੈਡੀਮੇਡ ਹੈ ਖੁਦ ਆਪਾਂ ਆਪ ਤਿਆਰ ਕਰਦੇ ਜੀ ਹਾਂਜੀ ਤੇ ਇਹਨਾਂ ਤੋਂ ਇਲਾਵਾ ਥੋੜਾ ਅੱਗੇ ਜਾਈਏ ਦੇਖੋ ਜੀ ਜਿਵੇਂ ਆਹ ਵੈਰਾਈਟੀ ਪੀ ਹੈ ਉਹ ਵੀ ਜਾਲੀ ਹੈ ਜੀ ਇਹ ਵੀ ਸਾਰੀ 2 ਇੰਚ ਮਟਾਈ ਦੇ ਵਿੱਚ ਹੈ ਜੀ ਤੇ ਇਹ ਜੰਗਲੇ ਤੇ ਲਾਉਣ ਲਈ ਇਹ ਬਾਈ ਜੀ ਜਿਹੜਾ ਸਿੱਧੂ ਮੂਸੇਵਾਲੇ ਦੀ ਕੋਠੀ ਦੇ ਉੱਪਰ ਪ੍ਰਚਲਿਤ ਹੋਇਆ ਸੀ ਇਹ ਓਲਡ ਡਿਜ਼ਾਈਨ ਹੈਗਾ ਜੀ ਜੀ ਜਿਹੜਾ ਉਹਨਾਂ ਨੇ ਜੰਗਲੇ ਤੇ ਲਾਇਆ ਹੋਇਆ ਹਾਂਜੀ ਹਾਂਜੀ ਉੱਪਰ ਇਹ ਜਿਹੜੀ ਬਾਉਂਡਰੀ ਲੱਗਦੀ ਹੈ ਕੋਠੀਆਂ ਦੇ ਉੱਪਰ ਉੱਪਰ ਉਹਦੇ ਉੱਪਰ ਲੱਗਿਆ ਜੀ ਆ ਕਾਫੀ ਸਾਰੇ ਡਿਜ਼ਾਈਨ ਪਏ ਨੇ ਤੇ ਜਿਹੜੀਆਂ ਆ ਜਾਲੀ ਆ ਗਈ ਗਲਾਈ ਦੇ ਵਿੱਚ ਹਾਂਜੀ ਇਹ ਕਾਦੇ ਲਈ ਹੁੰਦੀ ਆ ਇਹ ਵੀ ਬਾਉਂਡਰੀ ਉੱਪਰ ਹੀ ਲੱਗਦੀ ਹੈ ਬਾਈ ਉੱਪਰ ਜੰਗਲੇ ਹਾਂਜੀ ਹਾਂਜੀ ਜੀ ਤੇ ਇਹਨਾਂ ਦਾ ਯੂਜ਼ ਕਿੱਥੇ ਕੀਤਾ ਜਾਂਦਾ ਜੀ ਇਹ ਸਾਰੀ ਬਾਉਂਡਰੀ ਦੇ ਉੱਪਰ ਹੀ ਕੋਠੀਆਂ ਦੇ ਉੱਪਰ ਜਾਲੀ ਲੱਗਦੀ ਹੈ ਕਲਾਸਿਕ ਲੁੱਕ ਦੇਣ ਦੇ ਵਾਸਤੇ ਜਿਹੜਾ ਪੁਰਾਤਨ ਆਪਣਾ ਸੱਭਿਆਚਾਰ ਆਪਾਂ ਪਹਿਲਾਂ ਭੁੱਲ ਗਏ ਸੀ ਪੰਜਾਬ ਦਾ ਉਹ ਸੱਭਿਆਚਾਰ ਦੁਬਾਰੇ ਆਪਾਂ ਮੁੜ ਸਰਜੀਤ ਕਰ ਰਹੇ ਹਾਂ ਉਸ ਨੂੰ ਹਾਂਜੀ ਬਿਲਕੁਲ ਹਾਂਜੀ ਤੇ ਹੋਰ ਤੁਸੀਂ ਕਾਫੀ ਸਾਰੀਆਂ ਆਈਟਮਾਂ ਇਹਨਾਂ ਦੀਆਂ ਦੇਖ ਸਕਦੇ ਹੋ ਬਹੁਤ ਸਾਰੀਆਂ ਆਈਟਮਾਂ ਆਪਣੇ ਕੋਲੇ ਜਾਲੀ ਦੀਆਂ ਜੀ ਜੋ ਵੀ ਕਸਟਮਰ ਜਿੱਦਾਂ ਦੀ ਡਿਮਾਂਡ ਆਪਾਂ ਉਦਾਂ ਦੀ ਜਾਲੀ ਤਿਆਰ ਕਰਕੇ ਉਦਾਂ ਦੀ ਤਿਆਰ ਕਰ ਦਿੰਦੇ ਹਾਂ ਤੇ ਇਹ ਮੇਰਾ ਖਿਆਲ ਕੰਧਾਂ ਦੇ ਵਿੱਚ ਲੱਗਦੀਆਂ ਨੇ ਇਹ ਵੀ ਜਾਲੀ ਲੱਗਦੀ ਹੈ ਕੰਧਾਂ ਦੇ ਉੱਪਰ ਵੀ ਲੱਗਦੀ ਹੈ ਦੂਜਾ ਮੇਨ ਜਿਹੜੀ ਆਪਾਂ ਨੂੰ ਪਾਣੀ ਦੀ ਸਮੱਸਿਆ ਸੀਗੀ ਕਿਉਂਕਿ ਆਪਣੇ ਹਰੇਕ ਪਾਣੀ ਛੋਰੇ ਵਾਲੇ ਨੇ ਆਪਣੇ ਕੋਲੇ ਵਾਟਰ ਟੈਂਕ ਬਣਿਆ ਹੋਇਆਗਾ ਜਿਹੜਾ ਕਿ ਨਹਿਰੀ ਪਾਣੀ ਦਾ ਸਟੋਰੇਜ ਹੈ ਔਰ ਨਹਿਰੀ ਪਾਣੀ ਇੰਨਾ ਕਾਮ ਹੈ ਆਪਣੇ ਕੋਲੇ ਵਾਧੂ ਆ ਦੇਖੋ ਆਪਣੇ ਜਾਏ ਮਤਲਬ ਉਹਦੇ ਵਿੱਚ ਹੀ ਸਾਰਾ ਕੁਝ ਤਿਆਰ ਕੀਤਾ ਜਾਂਦਾ ਬਿਲਕੁਲ ਜੀ ਉਹਦੇ ਨਾਲ ਕੁਆਲਿਟੀ ਵੀ ਜ਼ਿਆਦਾ ਬਣ ਜਾਂਦੀ ਹੈ ਬਾਈ ਜੀ ਕੁਆਲਿਟੀ ਵਧੀਆ ਬਣਦੀ ਹੈ ਕਿਉਂਕਿ ਅੱਜ ਕੱਲ ਨਹੀਂ ਫਿਰ ਛੋਰਾ ਦੀ ਬਹੁਤ ਪ੍ਰੋਬਲਮ ਆ ਜੀ ਤੇ ਆਪਾਂ ਸਿਮੈਂਟ ਬਰੇਤੀ ਵਗੈਰਾ ਕਿਹੜਾ ਸਿਮੈਂਟ ਆਪਣੇ ਕੋਲੇ ਬਾਈ ਜੀ ਬਰੇਤੀ ਦੇਖ ਲਓ ਟੋਕਾ ਸੈਂਟ ਤੇ ਆਪਾਂ ਬਰੇਤੀ ਯੂਜ਼ ਕਰਦੇ ਆ 1 ਨੰਬਰ ਦਾ ਮਟੀਰੀਅਲ ਹੋਊਗਾ ਸਾਰਾ ਹਾਂਜੀ ਟੋਟਲੀ ਕਿਉਂਕਿ ਆਪਾਂ ਜਾਲੀਆਂ ਤੋਂ ਇਲਾਵਾ ਜਿਵੇਂ ਆਰਸੀਸੀ ਬੈਂਚ ਹੋ ਗਏ ਜੀ ਗੋਲ ਟੇਬਲ ਹੋ ਗਏ ਇੰਟਰਲੋਕ ਟਾਇਲ ਹੋ ਗਈ ਇਹ ਵੀ ਆਪਾਂ ਆਪਦੀ ਤਿਆਰ ਕਰਦੇ ਜੀ ਜਿਵੇਂ ਆਹ ਟੇਬਲ ਹੋ ਗਏ ਇਦਾਂ ਦੇ ਸਜਾਵਟ ਲਈ ਪਾਰਕਾਂ ਵਗੈਰਾ ਦੇ ਵਿੱਚ ਜੀ ਪੈਲਸਾਂ ਦੇ ਵਿੱਚ ਜੀ ਘਰਾਂ ਦੇ ਵਿੱਚ ਵੀ ਬਗੀਚਿਆਂ ਦੇ ਵਿੱਚ ਵੀ ਰੱਖੇ ਜਾਣਗੇ ਜੀ ਉਹ ਸਾਰੇ ਆਪਾਂ ਖੁਦ ਤਿਆਰ ਕਰਦੇ ਹਾਂ ਖੁਦ ਤਿਆਰ ਕਰਦੇ ਹਾਂ ਜਿੰਨਾ ਆਪਣੇ ਕੋਲ ਇੱਥੇ ਮਟੀਰੀਅਲ ਜੋ ਵੀ ਹੈਗਾ ਖੁਦ ਦੀ ਆਪਣੀ ਆਪਦੀ ਮੈਨੂਫੈਕਚਰ ਹੈ ਜੀ ਦੇਖ ਸਕਦੇ ਹੋ ਇੱਥੇ ਮੈਨੂਫੈਕਚਰਿੰਗ ਹੁੰਦੀ ਹੈ ਜੀ ਆਪਣੀ ਤੇ ਇਹ ਤਾਰ ਯੂਜ਼ ਕੀਤੀ ਜਾਂਦੀ ਹੈ ਜੀ ਆ ਦੇਖੋ ਬਾਈ ਜੀ ਜਿਹੜੀ ਤਾਰ ਹੈ ਆਪਾਂ ਸਿਰਫ ਟਾਟਾ ਦੀ ਹੀ ਯੂਜ਼ ਕਰਦੇ ਹਾਂ ਟਾਟਾ ਲੋਹੇ ਦੇ ਵਿੱਚ ਨੰਬਰ 1 ਤੇ ਜਿਸ ਦੀ ਤਾਰ ਆਉਂਦੀ ਹੈ ਟਾਟਾ ਦੀ ਕਿਉਂਕਿ ਇਹਨੂੰ ਜਗਾਲ ਵਗੈਰਾ ਜਿਵੇਂ ਸਾਨੂੰ ਕਸਟਮਰ ਆ ਕੇ ਕਹਿੰਦੇ ਆ ਬਾਈ ਜੀ ਅਸੀਂ ਸਾਡੀ ਸਾਲ ਬਾਅਦ ਜਾਲੀ ਖਰਾਬ ਹੋ ਗਈ ਸਾਡੀ 2 ਸਾਲ ਆਪਾਂ 20 ਸਾਲ ਦੀ ਲਿਖਤੀ ਰੂਪ ਦੇ ਵਿੱਚ ਜਾਲੀ ਦੀ ਗਾਰੰਟੀ ਦੇ ਸਕਦੇ ਲਿਖਤੀ ਰੂਪ ਚ 20 ਸਾਲ ਦੀ ਗਾਰੰਟੀ ਹਾਂਜੀ 20 ਸਾਲ ਦੀ ਬਹੁਤ ਲੰਮਾ ਬਹੁਤ ਲੰਮਾ ਕਿਉਂਕਿ ਆਪਾਂ ਨੂੰ ਪਤਾ ਆਪਾਂ ਕੁਆਲਿਟੀ ਕਿਦਾਂ ਦੀ ਬਣਨੀ ਕਿਉਂਕਿ 3.5 ਇੱਕ ਦੇ ਵਿੱਚ ਮਟੀਰੀਅਲ ਦੇ ਵਿੱਚ ਤਿਆਰ ਕਰਦੇ ਆ ਟਾਟਾ ਦੀ ਤਾਰ ਵਰਤ ਰਹੇ ਆ ਆਪਾਂ ਨਹਿਰੀ ਪਾਣੀ ਵਰਤ ਰਹੇ ਆ ਆਪਣੀ ਜਾਲੀ ਖਰਾਬ ਹੋਣ ਦਾ ਇੱਕ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਸਿਮੈਂਟ ਬਰੇਤੀ ਦੇਖ ਲਓ ਸਿਮੈਂਟ ਬਰੇਤੀ ਆਪਾਂ 43 ਗ੍ਰੇਡ ਸਿਮੈਂਟ ਵਰਤਦੇ ਆ ਜਿਹੜਾ ਕਿ ਬਿਨਾ ਰਾਖ ਤੋਂ ਸਿਮੈਂਟ ਹੁੰਦਾ ਹੈਗਾ ਜੀ ਹਾਂਜੀ ਤੇ ਤਾਂਯੂ ਇਹਨਾਂ ਦੀ ਕੁਆਲਿਟੀ ਹੈ ਜਿਹੜੀ ਉਹ ਬਹੁਤ ਵਧੀਆ ਬਣ ਜਾਂਦੀ ਹੈ ਹਾਂਜੀ ਆਪਣੇ ਕੋਲੇ ਜਿਹੜੇ ਖਾਲਾਂ ਦੇ ਨੱਕੇ ਨੇ ਉਹ ਵੀ ਆਪਣੇ ਕੋਲੇ ਅਵੇਲੇਬਲ ਨੇ ਜੀ ਜਿਹੜੇ ਬਾਗਾਂ ਦੇ ਵਿੱਚ ਖੰਬੇ ਲੱਗਦੇ ਨੇ ਉਹ ਵੀ ਹਾਂਜੀ ਜਿਵੇਂ ਡਰੈਗਨ ਫਰੂਟ ਹੋ ਗਿਆ ਡਰੈਗਨ ਫਰੂਟ ਬਾਰੇ ਵੀ ਆਪਾਂ ਤੋਰੀਆਂ ਵਗੈਰਾ ਲਾਉਣ ਲਈ ਤੋਰੀਆਂ ਵਗੈਰਾ ਜਾਲ ਵਾਲੇ ਬਾੜ ਵਾਲੇ ਖੰਬੇ ਨੇ ਇੱਕ ਅੱਜ ਕੱਲ ਨਵਾਂ ਟ੍ਰੈਂਡ ਚੱਲੇਗਾ ਜੀ ਜਿਹੜੀਆਂ ਆਪਾਂ ਛੱਤਾਂ ਦੇ ਉੱਪਰ ਟਾਈਲਾਂ ਪਾ ਰਹੇ ਟਾਈਲ ਪਾ ਰਹੇ ਹਾਂਗੇ
ਲੋਹੇ ਦੀ ਚਾਦਰ ਵਗੈਰਾ ਪਸ਼ੂਆਂ ਨੂੰ ਸ਼ੈਡ ਵਗੈਰਾ ਪਾਉਂਦੇ ਸੀ ਉਹਦੇ ਵਾਸਤੇ ਤਪਦਾ ਸੀਗਾ ਜੀ ਇਹਦੇ ਨਾਲ ਤਪਦਾ ਨੀਗਾ ਇਹ ਵੀ ਆਪਾਂ ਖੁਦ ਮੈਨੂਫੈਕਚਰ ਕਰਦੇ ਜੀ ਇਹਦੇ ਵਿੱਚ ਵੀ ਸਰੀਆ ਵਗੈਰਾ ਪਾਇਆ ਜਾਂਦਾ ਇਹਦੇ ਵਿੱਚ ਵੀ ਸਰੀਆ ਪੈਂਦਾ ਹੈ ਜੀ ਇਹ ਕਿੰਨੇ ਬਾਈ ਕਿੰਨੇ ਦੀ ਆ ਇਹ 1.5x4 ਦੀ ਹੈ ਹੋਰ ਕਿਹੜੇ ਕਿਹੜੇ ਸਾਈਜ਼ ਅਵੇਲੇਬਲ ਇਹਦੇ ਚ 1.5x4 ਮਿਲ ਜੂ 4.5x1.5 ਮਿਲ ਜੂਗਾ ਜੀ ਦੂਜਾ ਨੰਬਰ ਆ ਮਟੀਰੀਅਲ ਤੇ ਲਾ ਲਓ ਜੇ ਆਪਾਂ ਮਟੀਰੀਅਲ ਆ ਜਿਹੜਾ 1 ਨੰਬਰ ਦਾ ਮਾਲ ਲੈ ਕੇ ਬਣਾਈਦਾ ਜੀ ਬਿਲਕੁਲ ਹਾਂਜੀ ਕਿਉਂਕਿ ਅੱਜ ਕੱਲ ਨਹੀਂ ਮਟੀਰੀਅਲ ਤੇ ਪੈਸਾ ਨਹੀਂ ਹਾਂਜੀ ਕਿਉਂਕਿ ਮੇਨ ਜਿਹੜੀ ਕੁਆਲਿਟੀ ਐ ਇਸੇ ਨਹੀਂ ਬਣਾਉਣਾ ਦਿੱਤਾ ਹੋਇਆ ਕੁਆਲਿਟੀ ਦਾ ਜੀ ਜੇ ਇਹਦੇ ਵਿੱਚ ਕਿਤੇ ਫਾਲਟ ਆ ਜਾਂਦਾ ਤਾਂ ਆਪਣੀ ਕੁਆਲਿਟੀ ਨਹੀਂ ਬਣਦੀ ਹਾਂਜੀ ਹਾਂਜੀ ਇਸ ਦੀ ਗੱਲ ਕਰੀਏ ਤਾਂ ਆਪਾਂ ਕਿੱਥੇ ਖੜੇ ਹਾਂ ਜੀ ਇਸ ਵਕਤ ਇਹ ਬਾਈ ਜੀ ਆਪਾਂ ਖੜੇ ਹੈਗੇ ਮੌੜ ਬਠਿੰਡਾ ਰੋਡ ਤੋਂ ਮੇਨ ਤੇ ਮੌੜ ਤੋਂ ਬਠਿੰਡਾ ਰੋਡ ਰਾਮਪੁਰਾ ਬਠਿੰਡਾ ਮਾਨਸਾ ਕੈਂਚੀਆਂ ਤੋਂ 3 ਕਿਲੋਮੀਟਰ ਦੇ ਫਾਸਲੇ ਤੇ ਆਪਣੀ ਫੈਕਟਰੀ ਹੈ ਜੇ ਇਧਰੋਂ ਬਠਿੰਡਾ ਸਾਈਡ ਤੋਂ ਹੈਗੇ ਜਿਹੜਾ ਮੈਸਰਖਾਨੇ ਦਾ ਮੰਦਿਰ ਹੈ ਪ੍ਰਾਚੀਨ ਮੰਦਿਰ ਹੈ ਉਹ ਤੋਂ ਵੀ 3 ਕਿਲੋਮੀਟਰ ਆਪਣੀ ਲੋਕੇਸ਼ਨ ਹੈ ਘੁੰਮਣ ਟਾਇਲ ਇੰਡਸਟਰੀ ਦੇ ਨਾਮ ਦੇ ਉੱਪਰ ਜੀ ਜਿੱਥੇ ਕਿ ਸਾਰੇ ਹੀ ਪ੍ਰੋਡਕਟ ਆਪਾਂ ਇੰਟਰਲੌਕ ਟਾਇਲ ਜੀ ਫੈਂਸਿੰਗ ਪੋਲ ਜੀ ਕਲਾਸਿਕ ਜਾਲੀਆਂ ਖੰਬੇ ਪਿੱਲਰ ਹਰ ਤਰ੍ਹਾਂ ਦੀ ਵੈਰਾਈਟੀ ਆਪਾਂ ਕੋਲ ਆਪ ਤਿਆਰ ਕਰ ਆਪਾਂ ਸਿਮੈਂਟ ਤੋਂ ਬਣਦਾ ਏ ਟੂ ਜ਼ੈਡ ਸਿਮੈਂਟ ਤੋਂ ਲੈ ਕੇ ਜੋ ਜਿਹੜਾ ਵੀ ਬਣਦਾ ਏ ਟੂ ਜ਼ੈਡ ਬਣਾ ਏ ਟੂ ਜ਼ੈਡ ਬਾਉਂਡਰੀ ਬਾਲ ਆ ਉਧਰ ਬਣਿਆ ਹੋਇਆ ਆਪਣਾ ਹਾਂਜੀ ਉਹ ਵੀ ਆਪਾਂ ਖੁਦ ਮੈਨੂਫੈਕਚਰ ਬਹੁਤ ਸੋਹਣਾ ਹਾਂਜੀ ਕਲਰ ਵਗੈਰਾ ਕੀਤਾ ਹੋਇਆ ਉਹਨੂੰ ਕਲਰ ਵਗੈਰਾ ਕੀਤਾ ਹੋਇਆ ਜੀ ਜੇ ਕਲਰ ਵਗੈਰਾ ਕਰਕੇ ਵੀ ਦੇ ਦਿੰਦੇ ਹੋ ਕਲਰ ਵਗੈਰਾ ਕਰਕੇ ਵੀ ਦੇ ਦਾਂਗੇ ਜੀ ਉਹਦੀ ਕਾਸਟ ਵੱਖਰੀ ਹੋਊਗੀ ਪਰ ਕਲਰ ਸਹੀ ਮਹੀਨੇ ਦੇ ਵਿੱਚ ਫਿਟਿੰਗ ਕਰਨ ਤੋਂ ਬਾਅਦ ਜਿਵੇਂ ਆ ਕਿਸੇ ਤਰ੍ਹਾਂ ਦੇ ਘਰਾਂ ਦੇ ਵਿੱਚ ਜਾਂ ਆਪਣਾ ਪੰਚਾਇਤਾਂ ਦੇ ਵਿੱਚ ਹਾਂਜੀ ਕਿਤੇ ਸਟੇਡੀਅਮ ਦੇ ਵਿੱਚ ਕਿਤੇ ਵੀ ਰੱਖਣਾ ਉਹ ਵੀ ਖੁਦ ਆਪਾਂ ਤਿਆਰ ਕਰਦੇ ਜੀ ਐਦਾਂ ਦੇ ਬੈਂਚ ਤੇ ਐਦਾਂ ਦੇ ਇਹਨਾਂ ਨੂੰ ਘਰਾਂ ਦੇ ਅੱਗੇ ਰੱਖਣ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਟ੍ਰੈਂਡ ਹੈ ਜੀ ਇੱਕ ਅੱਜ ਕੱਲ ਨਵਾਂ ਆਪਾਂ ਲੈ ਕੇ ਆਏ ਹਾਂਗੇ ਦੇਖੋ ਜੀ ਨਾਲੇ ਕਲਾਸਿਕ ਲੁੱਕ ਹੈਗੇ ਇਹ ਜਿਹੜਾ ਕਿ ਆਪਾਂ ਕਮਰਾ ਤਿਆਰ ਕਰ ਸਕਦੇ ਹਾਂ ਕਿਸੇ ਰੈਸਟੋਰੈਂਟ ਦੇ ਵਿੱਚ ਬਣਾਉਣੇ ਹੋਣ ਸਜਾਵਟੀ ਕਮਰੇ ਜਾਂ ਹਾਂਜੀ ਖੇਤ ਦੇ ਉੱਪਰ ਮੋਟਰਾਂ ਵਾਸਤੇ ਕਮਰੇ ਬਣਾਉਣੇ ਹੋਣ ਇਹ ਬੜੀ ਜਲਦੀ ਤਿਆਰ ਹੋ ਜਾਂਦਾ ਬੜੀ ਜਲਦੀ ਜੀ ਇੱਕ ਦਿਨ ਦੇ ਵਿੱਚ ਕਮਰਾ ਤਿਆਰ ਕਰਕੇ ਦੇ ਦੇਵਾਂਗੇ ਆਪਾਂ ਨੂੰ ਇੱਕ ਦਿਨ ਦੇ ਵਿੱਚ ਹਾਂਜੀ ਹਾਂਜੀ ਜੀ ਤੇ ਜਿੱਥੇ ਇਹਦੀ ਖਾਸੀਅਤ ਇਹ ਹੈ ਇਹਨੂੰ ਜਿੱਥੇ ਮਰਜ਼ੀ ਪੱਟ ਕੇ ਆਪਾਂ 4 ਦਿਨਾਂ ਨੂੰ ਆਪਾਂ ਨਹੀਂ ਜ਼ਰੂਰ ਆਪਾਂ ਚੇਂਜ ਕਰ ਸਕਦੇ ਆਪਣੀ ਜਗ੍ਹਾ ਬਦਲ ਗਈ ਇੱਕ ਵਾਰੀ ਅੰਦਰੋਂ ਵੀ ਜਾਂ ਕੱਲੀ ਬਾਉਂਡਰੀ ਵਾਲ ਨਹੀਂ ਆਪਾਂ ਬਾਉਂਡਰੀ ਵੀ ਬਦਲ ਕੇ ਦੇਣੀ ਹੈ ਜੀ ਹਾਂਜੀ ਮਤਲਬ ਇਹਨੂੰ ਆਪਾਂ ਪੋਰਟੇਬਲ ਕਹਿ ਸਕਦੇ ਜੇ ਆਪਣੀ ਕਿਤੇ ਸਲਾਹ ਵਗੈਰਾ ਬਦਲ ਜਾਂਦੀ ਹੈ 2-4 ਦਿਨਾਂ ਬਾਅਦ ਜਾਂ ਕਦੋਂ ਵੀ ਆਪਾਂ 2-4 ਦਿਨਾਂ ਬਾਅਦ 5-4 ਸਾਲਾਂ ਬਾਅਦ ਆਪਾਂ ਨੂੰ ਹੁੰਦਾ ਜੇ ਆਪਾਂ ਨਹੀਂ ਇੱਥੇ ਇਹ ਗਲਤ ਬਣ ਗਿਆ ਆਪਾਂ ਹੋਰ ਜਗ੍ਹਾ ਤੇ ਲੈਣਾ ਉੱਥੇ ਵੀ ਲਿਜਾ ਸਕਦੇ ਫਿਰ ਇਹਦਾ ਮਟੀਰੀਅਲ ਇਹ ਖਰਾਬ ਤਾਂ ਨਹੀਂ ਹੋਊਗਾ ਨਹੀਂ ਹੁੰਦਾ ਵੀ ਚੈਨਲ ਵਗੈਰਾ ਟੁੱਟ ਜਾਣੀ ਨਹੀਂ ਜੀ ਟੁੱਟਦਾ ਕੁਝ ਵੀ ਨਹੀਂ ਜੀ ਇਹਦੇ ਉੱਪਰ ਵਜਨ ਵਗੈਰਾ ਸੱਤ ਵਜਨ ਵਗੈਰਾ ਜਿੰਨਾ ਕਿੱਦਾਂ ਨਹੀਂ ਪਾ ਸਕਦੇ ਵਜਨ ਦੇਖੋ ਇੱਕ ਸਿੰਗਲ ਸੱਤ ਆਪਾਂ ਜਿੰਨੀ ਮਰਜ਼ੀ ਵਧੀਆ ਪਾ ਲਓ ਜੀ ਚਾਹੇ ਅੱਜ ਕੱਲ ਕਲਾਸਿਕ ਲੁੱਕ ਜਿਹੜੀ ਆਉਂਦੀ ਸਰਕਟੇ ਵਗੈਰਾ ਦੀ ਜੀ ਉਹ ਵੀ ਪਾ ਸਕਦੇ ਆ ਆਪਾਂ ਬਾਂਸ ਵਗੈਰਾ ਦੀ ਜੀ ਹਾਂਜੀ ਤੇ ਉਸ ਤੋਂ ਇਲਾਵਾ ਇਦਾਂ ਦੀਆਂ ਪਲੇਟਾਂ ਹੋ ਗਈਆਂ ਪਲੇਟਾਂ ਹੋ ਗਈਆਂ ਚਾਹੇ ਦੂਜੀ 4x1.5 ਦੀ ਇੱਕ ਅੱਜ ਕੱਲ ਨਵਾਂ ਟ੍ਰੈਂਡ ਚੱਲਿਆ ਆਰਸੀਸੀ ਸਲੈਬ ਪੈਂਦੀਆਂ ਨੇ ਉਹ ਵੀ ਪੈ ਜਾਣਗੀਆਂ ਉਹ ਵੀ ਪਾ ਸਕਦੇ ਆ ਤੇ ਖੇਤ ਵਗੈਰਾ ਲਈ ਬਹੁਤ ਵਧੀਆ ਜੀ ਇਹ ਖੇਤ ਵਗੈਰਾ ਚਾਹੇ ਕੋਈ ਛੋਟੇ ਦਫ਼ਤਰ ਬਣਾਉਣੇ ਆ ਜਾਂ ਕੋਈ ਗੈਸਟ ਰੂਮ ਬਣਾਉਣਾ ਹੈਗਾ ਉਸ ਲਈ ਵੀ ਬਹੁਤ ਵਧੀਆ ਥੱਲੇ ਤੇ ਡਾਊਨ ਸੀਲਿੰਗ ਵਗੈਰਾ ਵੀ ਹੋ ਜਾਂਦੀ ਹੈ ਡਾਊਨ ਸੀਲਿੰਗ ਵੀ ਹੋ ਜਾਂਦੀ ਹੈ ਹਾਂਜੀ ਹੋ ਜਾਂਦੀ ਜੀ ਉਹਦੇ ਨਾਲ ਤਾਂ ਬਿਲਕੁਲ ਹੀ ਪਤਾ ਨਹੀਂ ਲੱਗਣਾ ਤੇ ਇਹ ਮੈਨੂੰ ਲੱਗਦਾ ਠੰਡਾ ਵੀ ਬਹੁਤ ਰਹਿੰਦਾ ਠੰਡਾ ਬਹੁਤ ਰਹੂਗਾ ਜੀ ਜੀ ਇਹਦੇ ਵਿੱਚ ਕੋਈ ਏਸੀ ਵਗੈਰਾ ਦੀ ਵੀ ਲੋੜ ਨਹੀਂ ਹੈਗੀ ਠੰਡ ਕੇ ਹੁਣ ਇੱਥੇ ਪੱਖਾ ਵੀ ਨਹੀਂ ਲਾਇਆ ਹੋਇਆ ਤਾਂ ਵੀ ਇਹਦਾ ਟੈਂਪਰੇਚਰ ਬਾਹਰੋਂ ਆ ਕੇ ਬਹੁਤ ਠੰਡਾ ਲੱਗ ਰਿਹਾ ਜੀ ਤੇ ਜਦੋਂ ਹੁਣ ਆਪਾਂ ਘਰਾਂ ਦੀ ਸਜਾਵਟ ਦੀ ਗੱਲ ਕਰ ਹੀ ਰਹੇ ਹਾਂ ਤਾਂ ਉਹਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ ਜੀ ਗਮਲੇ ਤੇ ਇਹ ਵੀ ਆਪਣੇ ਕੋਲੇ ਹਰ ਤਰ੍ਹਾਂ ਦੇ ਅਵੇਲੇਬਲ ਨੇ ਹਰ ਤਰ੍ਹਾਂ ਦਾ ਗਮਲਾ ਆਪਣੇ ਕੋਲੇ ਖੁਦ ਹੀ ਆਪਣੀ ਆਪ ਦੀ ਮੈਨੂਫੈਕਚਰ ਹੀ ਨਹੀਂ ਹੋਊਗਾ ਵੀ ਆਪਣਾ ਰੈਡੀਮੇਡ ਹੈ ਜੀ ਮਤਲਬ ਬਾਹਰੋਂ ਨਹੀਂ ਕਿਤੋਂ ਮੰਗਵਾਉਂਦੇ ਬਾਹਰੋਂ ਕਿਤੋਂ ਨਹੀਂ ਮੰਗਵਾਉਂਦੇ ਜੀ ਪੱਕੇ ਕਲਰ ਹੋਣਗੇ ਜੀ ਜੀ ਹਾਂਜੀ ਨਾ ਆਪਣਾ ਕਲਰ ਫਿੱਟ ਹੋਵੇ ਨਾ ਗਮਲੇ ਨੂੰ ਸ਼ੋਰ ਆਵੇ ਜੀ ਹਾਂਜੀ ਤੇ ਇਹਨਾਂ ਦੇ ਵਿੱਚ ਤਾਰ ਵਗੈਰਾ ਨਹੀਂ ਜੀ ਇਹਨਾਂ 'ਚ ਤਾਰ ਨਹੀਂ ਪੈਂਦੀ ਇਹਨਾਂ 'ਚ ਕੈਮੀਕਲ ਵਗੈਰਾ ਸੈਂਡ ਵਗੈਰਾ ਤੇ ਕਿਹੜੀਆਂ ਕਿਹੜੀਆਂ ਕਲਾਸਿਕ ਲੁੱਕ ਦੀਆਂ ਜਿਹੜੀਆਂ ਅੱਜ ਕੱਲ ਬਾਉਂਡਰੀ ਬਾਲ ਜਿਹੜੀਆਂ ਕੋਠੀਆਂ ਦੇ ਵਿੱਚ ਜਾਲੀਆਂ ਪਾਵੇ ਇੰਟਰਲੌਕ ਟਾਈਲਾਂ ਛੱਤ ਵਾਲੀ ਫਲੋਰ ਟਾਈਲ ਜਿਹੜੀ ਉੱਪਰ ਅੱਜ ਕੱਲ ਛੱਤਾਂ ਪੈਂਦੀਆਂ ਬਾਉਂਡਰੀ ਬਾਲ ਬਾਗਾਂ ਵਾਲੇ ਖੰਭੇ ਜੀ ਤੇ ਜਾਂ ਬੈਂਚ ਟ੍ਰੀ ਗਾਰਡ ਵੀ ਆਪਾਂ ਤਿਆਰ ਕਰਦੇ ਹਾਂ ਰੋਡ ਜਾਲੀ ਵੀ ਆਪਾਂ ਤਿਆਰ ਕਰਦੇ ਜੀ ਤੇ ਆਪਣਾ ਜਿੰਨਾ ਵੀ ਸਮਾਨ ਜਿਹੜੀ ਕੰਕਰੀਟ ਤੋਂ ਸਿਮੈਂਟ ਤੋਂ ਮਟੀਰੀਅਲ ਸਮਾਨ ਬਣਦਾ ਅੱਜ ਕੱਲ ਉਹ ਆਪਾਂ ਤਕਰੀਬਨ ਸਾਰਾ ਹੀ ਇੱਥੇ ਖੁਦ ਦਾ A to Z ਸਾਰੇ ਬਣਾਉਂਦੇ ਆ ਸਾਰੇ ਬਣਾਉਂਦੇ
ਤੇ ਮੈਨੂਫੈਕਚਰਿੰਗ ਸਾਰੀ ਆਪਣੀ ਆ, ਸਾਰੀ ਖੁਦ ਦੀ ਆਪਣੀ ਆਪ ਦੀ ਮੈਨੂਫੈਕਚਰ ਜੀ। ਤੇ ਹਰੇਕ ਚੀਜ਼ ਦੀ ਗਰੰਟੀ ਆ, ਹਰੇਕ ਚੀਜ਼ ਦੀ ਗਰੰਟੀ ਹੋਵੇ ਜੀ। ਜਿਵੇਂ ਤੁਸੀਂ ਜਾਲੀ ਦਾ ਦੱਸਿਆ ਪਹਿਲਾਂ 20 ਸਾਲ ਦਾ ਦਾਵਾ ਕਰ ਰਹੇ ਹੋ ਵੀ ਗਰੰਟੀ, ਬਿਲਕੁਲ ਬਾਈ ਜੀ। ਜਿਹੜੀ ਜਾਲੀ ਹੈ ਨਾ ਬਾਈ ਜੀ, ਆਪਾਂ ਟਾਟਾ ਦੀ ਤਾਰ ਹੀ ਵਰਤਦੇ ਆ, ਹੋਰ ਦੂਸਰੀ ਤਾਰ ਨਹੀਂ ਪਾਉਂਦੇ, ਜਿਸ ਦੀ ਤਾਰ ਵਰਤਦੇ ਆ ਜੀ। ਜਿਹੜੀ ਜਾਲੀ ਹੈ ਆਪਣੀ 2 ਇੰਚ ਮੋਟਾਈ ਦੇ ਵਿੱਚ ਹੈ ਜੀ, 2 ਇੰਚ ਦੇ ਵਿੱਚ ਕਿਸੇ ਕੰਪਨੀ ਦੀ ਆਉਂਦੀ ਨਹੀਂ, ਕਿਸੇ ਵੀ ਕੋਈ ਵੀ ਟੈਲ ਵਾਲੀ ਜਾਂ ਜੋ ਵੀ ਮੇਰੇ ਭਰਾ ਵੀਰ ਜਾਲੀ ਬਣਾਉਂਦੇ ਆ, 2 ਇੰਚ ਮੋਟੀ ਜਾਲੀ ਨਹੀਂ ਬਣਦੀ, ਬਣਦੀ ਨਹੀਂ। ਆਪਾਂ 2 ਇੰਚ ਜਾਲੀ ਵੀ ਦੇਵਾਂਗੇ ਤਿਆਰ, ਨਾ ਕੋਈ ਤਾਰ ਪਾਉਂਦਾ। ਤਾਰ ਦੇਖੋ ਪਾਉਂਦੇ ਆ ਲੋਹੇ ਦੀ ਪਾ ਦਿੰਦੇ ਨੇ ਵਿੱਚ, ਜਿਹੜੇ ਵਿੱਚ ਕਸਟਮਰ ਆ ਕੇ ਕਹਿੰਦੇ ਆ ਬਾਈ ਜੀ ਸਾਡੀ ਜਾਲੀ 1.5 ਸਾਲ ਬਾਅਦ ਜਾਂ 2 ਸਾਲਾਂ ਬਾਅਦ ਭੁਰ ਗਈ, ਆਪਾਂ 20 ਸਾਲ ਦੀ ਲਿਖ ਕੇ ਦੇਵਾਂਗੇ। ਜਿੰਨਾ ਵੀ ਆਪਣੀ ਫੈਕਟਰੀ ਦੇ ਵਿੱਚ ਮਟੀਰੀਅਲ ਬਣਦਾ, ਚਾਹੇ ਜਾਲੀ ਆ ਗਈ, ਚਾਹੇ ਖੰਭਾ, ਚਾਹੇ ਇੰਟਰਲੋਕ ਟਾਇਲ ਆ, ਸਾਰਾ ਨਹਿਰੀ ਪਾਣੀ ਤੋਂ ਹੀ ਤਿਆਰ ਕਰਦੇ ਆ ਜੀ। ਮਤਲਬ ਸ਼ੋਰਾ ਰਹਿਤ ਆਪਣਾ, ਜਿੰਨਾ ਵੀ ਮਟੀਰੀਅਲ ਹੋ ਸ਼ੋਰਾ ਰਹਿਤ ਹੋਊਗਾ, ਪਾਣੀ ਹੋ ਗਿਆ ਤੇ ਆਪਣਾ ਮਟੀਰੀਅਲ ਦੇ ਵਿੱਚ ਮਟੀਰੀਅਲ ਹੋ ਗਿਆ, ਜਾਂ ਜਿਹੜਾ ਇਹਨਾਂ ਚ ਕੈਮੀਕਲ ਪੈਂਦਾ ਉਹ ਵੀ ਅਸੀਂ ਟੌਪ ਦੀ ਕੰਪਨੀ ਦਾ। ਜਦੋਂ ਆਪਾਂ ਮਟੀਰੀਅਲ ਸਾਰਾ A to Z ਮਟੀਰੀਅਲ ਆਪਾਂ ਚੰਗਾ ਵਰਤਦੇ ਹਾਂ ਤਾਂ ਕੁਆਲਿਟੀ ਵੀ ਬਿਲਕੁਲ ਬਾਈ ਜੀ ਚੰਗੀ ਹੋਣੀ, ਬਿਲਕੁਲ ਜੀ। ਹਾਂਜੀ, ਤੇ ਆਪਣਾ ਐਡਰੈਸ ਤੇ ਕੰਟੈਕਟ ਨੰਬਰ? ਐਡਰੈਸ ਬਾਈ ਜੀ ਘੁੰਮਣ ਟਾਇਲ ਇੰਡਸਟਰੀ, ਇਹ ਜਿਹੜਾ ਮੌੜ ਤੋਂ ਬਠਿੰਡਾ ਰੋਡ ਹੈ, ਜਿਹੜਾ ਚੌਂਕ ਬਣਿਆ ਹੋਇਆ ਹੈਗਾ ਰਾਮਪੁਰਾ ਮਾਨਸਾ ਬਠਿੰਡਾ, ਹਾਂਜੀ, ਉਹ ਤੋਂ ਤਿੱਤਰਸਰ ਵਾਲੇ ਸ਼ੈਡ ਬੰਨੀ ਨੂੰ 3 ਕਿਲੋਮੀਟਰ ਚੌਂਕ ਤੋਂ ਆਪਣੀ ਟਾਇਲ ਫੈਕਟਰੀ ਹੈ। ਉਧਰੋਂ ਜੇ ਮੈਸਰਖਾਨਾ ਬਠਿੰਡੇ ਵੱਲੋਂ ਆਓਗੇ ਜੀ, ਤਾਂ ਜਿਹੜਾ ਪ੍ਰਾਚੀਨ ਮੈਸਰਖਾਨੇ ਮੰਦਿਰ ਹੈ ਉਦੋਂ ਵੀ 3 ਕਿਲੋਮੀਟਰ ਤੇ ਹੀ ਆਪਣੀ, ਉਧਰੋਂ ਵੀ 3 ਹੈ, ਇਧਰੋਂ ਵੀ 3 ਹੈ ਤੇ ਉਧਰੋਂ ਵੀ 3 ਹੈ, ਸੈਂਟਰ ਦੇ ਵਿੱਚ ਆਪਣੀ ਟਾਇਲ ਫੈਕਟਰੀ ਲੱਗੀ ਹੋਈ ਹੈ ਜੀ। ਹਾਂਜੀ, ਤੇ ਆਪਣੇ ਕੰਟੈਕਟ ਨੰਬਰ ਬੋਲ ਦਿੰਦੇ? ਕੰਟੈਕਟ ਨੰਬਰ ਆਪਣੇ ਹੈਗੇ 94-632 ਜੀ, 11-100 ਜੀ, 98-542 11-100 ਜੀ। ਇਹਨਾਂ ਦੋਨਾਂ ਨੰਬਰਾਂ ਤੋਂ, ਦੋਨਾਂ ਨੰਬਰਾਂ ਤੇ 24 ਘੰਟੇ ਜਦੋਂ ਵੀ ਆਪਾਂ ਨੂੰ ਕੋਈ ਸੰਪਰਕ ਕਰ ਸਕਦੇ ਜੀ। ਹਾਂਜੀ, ਸੋ ਜੇ ਕੋਈ ਵੀਡੀਓ ਨੂੰ ਦੇਖ ਕੇ ਆਉਣਾ ਵੀਰ ਭਰਾ, ਇੱਕ ਆਪਾਂ ਨਵੀਂ ਮਸ਼ੀਨ ਹੁਣ ਹੋਰ ਲੈ ਕੇ ਆਏ, 5-4 ਦਿਨਾਂ ਵਿੱਚ ਆਪਾਂ ਚਾਲੂ ਕਰਾਂਗੇ ਜੀ, ਜਿਹੜੀ ਕਿ ਫੈਸਿੰਗ ਪੋਲ, ਜਿਹੜੇ ਬਿਜਲੀ ਵਾਲੇ ਜਿੱਦਾਂ ਪੋਲ ਤਿਆਰ ਹੁੰਦੇ ਆ, ਉਦਾਂ ਆਪਾਂ ਬਾੜ ਵਾਲੇ ਪੋਲ ਤਿਆਰ ਕਰਾਂਗੇ ਜੀ। ਉਹ 5-4 ਦਿਨਾਂ ਦੇ ਵਿੱਚ ਆਪਣਾ ਪ੍ਰੋਜੈਕਟ ਉਹ ਵੀ ਚਾਲੂ ਹੋ ਜਾਊਗਾ ਜੀ। ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਜਾਣਕਾਰੀ ਦੇਣ ਲਈ। ਧੰਨਵਾਦ ਜੀ, ਆਪਣਾ ਵੀ, ਮਿਹਰਬਾਨੀ ਜੀ।